मुहम्मद खालक नाम मेरा। जिंदगी बहुत अच्छी गुजारी है। पिंड रहने वाले हाँ, चक नंबर 97 जौल आरबी, जिला फैसलाबाद, तहसील जड़ा। बहुत अच्छी जिंदगी गुजार रहे हुए हैं। उम्र मेरी हैगी है कोई 60-65 साल। बाकी अच्छा तरीके जिंदगी गुजार दिया हुआ। पहले मैं इलेक्ट्रीशियन ही करता सी, वर्कशॉप सी। हुण सेल्फ का जनरेटर का कारीगर सी मैं फुल। बाकी रहा मसला हूँ मैं छड़ दिता, बच्चे घर दे बच्चे अल्लाह करे बहुत अच्छे काम दे कारा दा। एक सलामाबाद हुंदा वा, एक शाहकोट हुंदा वा, दो पिंड च आ एक मिल दे विच लगा ATM च। बाकी मसला रहा बहुत अच्छी जिंदगी पिंड दी गुजर हुंदी आ। गन्ने की कटाई की थी जी, कटा काट के लिया के छिल के पे रखा इसे वेलने से, वेलने फीटे ना रौ कढ़ी आ, रौ कढ़ के फिर किराए दे विच सिटिया सेट के फिर हुण गोल बनाण लगे आ। गोल तैयार करन लगे आ, साडी अखां दे सामने हो जाणा हुण। रंगकाट सोडा होर कोई इस्तेमाल नहीं करी दी। बाकी रहा मसला खान पीन वास्ते मिठा चंगा बनता वा। दुध घर का वा जी, सब्जी साढ़े आप जी घर की आ, सब कुछ बन रहा है। हर शह सू खालस मिलती है, दुध भी अपने घर का, सब्जी भी घर की, मिठा भी घर का, हर शह आप तैयार करके इस्तेमाल करी।
ਸੁਰਿੰਦਰ ਨਾਮ ਆਪਣੀ ਜ਼ਿੰਦਗੀ ਮੈਂ ਗੁਜ਼ਾਰੀ ਹੈ ਪਹਿਲਾਂ ਸਰਵਿਸ ਦੇ ਵਿੱਚ ਐਗਰੀਕਲਚਰ ਮੈਂ ਸਰਵਿਸ ਕੀਤੀ ਆ ਕੋਈ 31 ਸਾਲ ਉਸ ਤੋਂ ਬਾਅਦ ਰਿਟਾਇਰਮੈਂਟ ਲੈਣ ਤੋਂ ਬਾਅਦ ਕਾਸ਼ਤਕਾਰੀ ਸ਼ੁਰੂ ਕੀਤੀ ਹੈ ਤੇ ਅਲਹਮਦੁਲਿਲਾ ਕਾਸ਼ਤਕਾਰੀ ਵਿੱਚ ਅੱਲਾਹ ਤਾਲਾ ਨੇ ਬਹੁਤ ਕੁਛ ਦਿੱਤਾ ਔਰ ਬੱਚੇ ਆ ਮੇਰੇ ਮੈਂ ਉਹਨਾਂ ਨੂੰ ਵੀ ਇਸੇ ਕਾਸ਼ਤਕਾਰੀ 'ਚ ਲਾਇਆ ਉਹ ਆਪਣਾ ਰੋਜ਼ੀ ਕਮਾ ਰਹੇ ਆ ਖਾ ਰਹੇ ਆ ਬਿਹਤਰੀਨ ਜ਼ਿੰਦਗੀ ਬਸਰ ਹੋ ਰਹੀ ਆ ਸ਼ਹਿਰ ਦੇ ਨਾਲੋਂ ਪਿੰਡ ਦੀ ਜ਼ਿੰਦਗੀ ਬਹੁਤ ਅੱਛੀ ਆ ਇੱਥੇ ਬੜੇ ਦੁੱਖ ਸੁੱਖ ਦੇ ਸਾਥੀ ਆ ਪਿੰਡਾਂ ਦਾ ਮਾਹੌਲ ਬਹੁਤ ਅੱਛਾ ਆਬੋ ਹਵਾ ਕੁਛ ਬਿਹਤਰ ਆ ਸ਼ਹਿਰ ਦੀ ਨਿਸਬਤ ਕਿਉਂਕਿ ਸਾਨੂੰ ਇੰਡਸਟਰੀ ਪੈਣ ਲਈ ਹੈ ਲਾਗੇ ਇਹਦੀ ਵਜ੍ਹਾ ਨਾਲ ਕੋਈ ਥੋੜ੍ਹੀ ਜਿਹੀ ਆਲੂਦਗੀ ਹੈ ਵਰਨਾ ਨੇ ਪਿੰਡਾਂ ਦੇ ਮਾਹੌਲ ਬਹੁਤ ਬਹੁਤ ਅੱਛੇ ਅਤੇ ਸ਼ਹਿਰਦਾਰੀ ਜ਼ਿੰਦਗੀ ਤਾਂ ਅਸੀਂ ਬਸ ਲੋਕ ਗੁਜ਼ਾਰਦੇ ਆ ਸ਼ਹਿਰਾਂ ਦੇ ਵਿੱਚ ਜ਼ਿੰਦਗੀ ਲੇਕਿਨ ਸਾਨੂੰ ਅੱਛੀ ਨਹੀਂ ਲੱਗਦੀ ਰਹੇ ਅਸੀਂ ਵੀ ਸ਼ਹਿਰਾਂ ਦੇ ਵਿੱਚ ਹੀ ਆ ਮੁਲਾਜ਼ਮ ਕਰਦੇ ਪਰ ਜੋ ਪਿੰਡ ਦੇ ਵਿੱਚ ਮਜ਼ਾ ਹੈ ਉਹ ਸ਼ਹਿਰ ਦੇ ਵਿੱਚ ਨਹੀਂ ਹੈ ਸਰਦਾਰ ਮੁਹੰਮਦ ਉਮਰ 68 ਸਾਲ ਤਲੀਮ ਤੋਂ ਬਾਅਦ ਸੰਨ 1979 ਦੇ ਵਿੱਚ ਮੈਂ ਕੁਵੈਤ ਚਲਾ ਗਿਆ ਉਸ ਤੋਂ ਬਾਅਦ ਜਦੋਂ ਰੈਸਟ ਹੋਇਆ ਕੁਵੈਤ ਉੱਥੋਂ ਬਾਅਦ ਵਾਪਸੀ ਹੋਈ ਸੰਨ 1992 'ਚ ਉਸ ਤੋਂ ਬਾਅਦ ਜ਼ਿੰਮੀਦਾਰਾ ਸ਼ੁਰੂ ਕਰਤਾ ਪਿੰਡ ਦੀ ਜ਼ਿੰਦਗੀ ਸ਼ਹਿਰ ਨੂੰ ਬਿਹਤਰ ਆ ਸਾਫ਼ ਸੁਥਰਾ ਮਾਹੌਲ ਆ ਆਉਣ ਵਾਲੀ ਨਸਲਾਂ ਨੂੰ ਗੱਲ ਇਹ ਤਰਬੀਅਤ ਇਹ ਹੀ ਆ ਕਿ ਪੜ੍ਹਨਾ ਚਾਹੀਦਾ ਤਲੀਮ ਜਿਹੜੀ ਲਾਜ਼ਮੀ ਆ